ਕਹਿ ਸਕਦਾ। ਹੈਲੋ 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 ਹਰਪ੍ਰੀਤ ਭਾਈ ਸਤਿ ਸ਼੍ਰੀ ਅਕਾਲ। ਹਰਪ੍ਰੀਤ ਭਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਕੌਣ ਜੀ? ਬਾਈ ਜੀ ਗੋਰਖਵਾਲ ਬੋਲ ਰਹੇ ਇੰਡੋਸ ਟੀਵੀ ਆਸਟ੍ਰੇਲੀਆ ਤੋਂ। ਹਾਂਜੀ ਬਾਈ, ਦੀਪ ਬਾਈ ਨਹੀਂ ਰਹੇ ਸਾਡੇ ਚ। ਬਾਈ ਜੀ ਮੈਂ ਥੋੜਾ ਰਿਕਾਰਡ ਕਰਨਾ ਜੀ 2 ਮਿੰਟ ਲਈ, ਜੇ ਮਤਲਬ ਕਨਫਰਮੇਸ਼ਨ ਲੈਣੀ ਹੈ ਬਸ। ਭਾਈ ਜਲਦੀ ਕਰਿਓ, ਫੋਨ ਬਹੁਤ ਵੱਜ ਰਹੇ ਨੇ। ਹਾਂਜੀ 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 ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ, ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਹੈਲੋ ਹਰਪ੍ਰੀਤ ਭਾਈ ਸਤਿ ਸ਼੍ਰੀ ਅਕਾਲ। ਹਰਪ੍ਰੀਤ ਭਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਕੌਣ ਜੀ? ਬਾਈ ਜੀ ਗੋਰਖਵਾਲ ਬੋਲ ਰਹੇ ਇੰਡੋਸ ਟੀਵੀ ਆਸਟ੍ਰੇਲੀਆ ਤੋਂ। ਹਾਂਜੀ ਬਾਈ, ਦੀਪ ਬਾਈ ਨਹੀਂ ਰਹੇ ਸਾਡੇ ਚ। ਬਾਈ ਜੀ ਮੈਂ ਥੋੜਾ ਰਿਕਾਰਡ ਕਰਨਾ ਜੀ 2 ਮਿੰਟ ਲਈ, ਜੇ ਮਤਲਬ ਕਨਫਰਮੇਸ਼ਨ ਲੈਣੀ ਹੈ ਬਸ। ਭਾਈ ਜਲਦੀ ਕਰਿਓ, ਫੋਨ ਬਹੁਤ ਵੱਜ ਰਹੇ ਨੇ। ਹਾਂਜੀ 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 ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ, ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ, ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ,
ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਜਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਜਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ
ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਨਹੀਂ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਨਹੀਂ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ
ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਅਸੀਂ ਨਾ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਅਸੀਂ ਨਾ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਨਹੀਂ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਹੁਣ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਨਹੀਂ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਹੁਣ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ,
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਨਹੀਂ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਤਾਂ ਹੋਈ, ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਨਹੀਂ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਤਾਂ ਹੋਈ, ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਜਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਹੁਣ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਜਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਹੁਣ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਨਾ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਨਾ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ,
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਤਾਂ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਹੁਣ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿੰਨਾ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿੰਨਾ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਤਾਂ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ,
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਨਾ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਨਾ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਨਹੀਂ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਨਹੀਂ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਜੀ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਜਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਜਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਜੀ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਨਹੀਂ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਨਹੀਂ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ,
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਜੀ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੌਸ਼ੀਅਸ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੌਸ਼ੀਅਸ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਨਹੀਂ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਨਹੀਂ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ,
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ,
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਤਾਂ ਹੋਈ, ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਤਾਂ ਹੋਈ, ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ,
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ, ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ, ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ,
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਹੁਣ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਤਾਂ ਹੋਈ, ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਹੁਣ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਤਾਂ ਹੋਈ, ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਹੁਣ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਜੀ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉਦਾਂ ਤਾਂ ਹੋਈ, ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉਦਾਂ ਤਾਂ ਹੋਈ, ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਨਾ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਨਾ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਤਾਂ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਜੀ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ? ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ।
ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ।
ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਹਾਂਜੀ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ।
ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ?
ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੌਸ਼ੀਅਸ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੌਸ਼ੀਅਸ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ
ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਥੋੜੀ ਜੀ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ
ਕਿ ਘਟਨਾ ਕੀ ਹੈ ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਥੋੜੀ ਜੀ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉਦਾਂ ਤਾਂ ਹੋਈ ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿੰਨਾ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਆ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਥੋੜੀ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿੰਨਾ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਆ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ
ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਥੋੜੀ ਜੀ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿੰਨਾ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ ਜੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿੰਨਾ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਥੋੜੀ
ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਤਾਂ ਹੋਈ, ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੌਸ਼ੀਅਸ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ, ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ, ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ, ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਤਾਂ ਹੋਈ, ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੌਸ਼ੀਅਸ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ, ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ, ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ, ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ,
ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ ਬਾਈ ਜੀ ਉੱਦਾਂ ਤਾਂ ਹੋਈ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ। ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਜਨਾ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਤਾਂ ਹੋਈ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ। ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਜਨਾ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ।
ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ ਬਾਈ ਜੀ ਉਦਾਂ ਤਾਂ ਹੋਈ ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ। ਦੀਪ ਕੋਈ ਨਸ਼ਾ ਨਹੀਂ ਕਰਦਾ। ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ। ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ। ਸਟੇਟ ਦੇ ਖਿਲਾਫ ਬੋਲਦਾ ਸੀ। ਸਟੇਟ ਦੇ ਖਿਲਾਫ ਬੋਲਦਾ ਸੀ। ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ। ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ। ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ। ਦੀਪ ਕੋਈ ਨਸ਼ਾ ਨਹੀਂ ਕਰਦਾ। ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ। ਉਹਦਾ ਮਾਈਂਡ ਵੀ ਬਿਲਕੁਲ ਓਕੇ ਆ ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ। ਸਟੇਟ ਦੇ ਖਿਲਾਫ ਬੋਲਦਾ ਸੀ। ਸਟੇਟ ਦੇ ਖਿਲਾਫ ਬੋਲਦਾ ਸੀ। ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ। ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ। ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ।
ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ ਬਾਈ ਜੀ ਉਦਾਂ ਤਾਂ ਹੋਈ ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ। ਦੀਪ ਕੋਈ ਨਸ਼ਾ ਨਹੀਂ ਕਰਦਾ। ਦੀਪ ਬਹੁਤ ਹੈਲਥ ਵਜੋਂ ਵੀ ਕੌਸ਼ੀਅਸ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ। ਸਟੇਟ ਦੇ ਖਿਲਾਫ ਬੋਲਦਾ ਸੀ। ਦੀਪ ਸਟੇਟ ਦੇ ਖਿਲਾਫ ਬੋਲਦਾ ਸੀ। ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ। ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ। ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ। ਦੀਪ ਕੋਈ ਨਸ਼ਾ ਨਹੀਂ ਕਰਦਾ। ਦੀਪ ਬਹੁਤ ਹੈਲਥ ਵਜੋਂ ਵੀ ਕੌਸ਼ੀਅਸ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ। ਸਟੇਟ ਦੇ ਖਿਲਾਫ ਬੋਲਦਾ ਸੀ। ਦੀਪ ਸਟੇਟ ਦੇ ਖਿਲਾਫ ਬੋਲਦਾ ਸੀ। ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ। ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ। ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ।
ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ ਬਾਈ ਜੀ ਉਦਾਂ ਤਾਂ ਹੋਈ ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੌਸ਼ੀਅਸ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ ਜੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ। ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉਦਾਂ ਤਾਂ ਹੋਈ ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੌਸ਼ੀਅਸ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ ਜੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ। ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ।
ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ ਬਾਈ ਜੀ ਉਦਾਂ ਤਾਂ ਹੋਈ ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੌਸ਼ੀਅਸ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉਦਾਂ ਤਾਂ ਹੋਈ ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੌਸ਼ੀਅਸ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉਦਾਂ ਤਾਂ ਹੋਈ ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੌਸ਼ੀਅਸ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ।
ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ ਜੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ ਜੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਵਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ
ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿੰਨਾ ਤੇ ਸ਼ੱਕ ਆ ਤੁਹਾਨੂੰ? ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ ਜੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿੰਨਾ ਤੇ ਸ਼ੱਕ ਆ ਤੁਹਾਨੂੰ? ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ।
ਬਾਈ ਤੁਹਾਨੂੰ 100% ਕਿੰਨਾ ਤੇ ਸ਼ੱਕ ਆ ਤੁਹਾਨੂੰ? ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿੰਨਾ ਤੇ ਸ਼ੱਕ ਆ ਤੁਹਾਨੂੰ? ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿੰਨਾ ਤੇ ਸ਼ੱਕ ਆ ਤੁਹਾਨੂੰ? ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ
ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ। ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ ਜੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ?
ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ ਜੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ। ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ। ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ।
ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ। ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ। ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ
ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ
ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿੰਨਾ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿੰਨਾ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਜੀ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਜੀ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਨਹੀਂ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਨਹੀਂ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਨਾ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਜੀ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਨਾ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਤਾਂ ਹੋਈ, ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਤਾਂ ਹੋਈ, ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਨ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ, ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ, ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ, ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ, ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ। ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ, ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ, ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ, ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ, ਜੋ ਵੀ ਇਹ ਹੋਇਆ ਹੈਗਾ, ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ।
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ ਅਸੀਂ? ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਜੀ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਚੱਜ ਨਾਲ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਜੀ ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਹਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਉੱਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ, ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਨਾਂ ਸਾਰੀਆਂ ਜਗ੍ਹਾ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ। ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ
ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਨਹੀਂ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ 100% ਕਿਹਨਾਂ ਤੇ ਸ਼ੱਕ ਆ? ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੋ ਸਕਦੇ ਆ ਜਿਹੜੇ ਦੀਪ ਸਿੱਧੂ ਤੋਂ ਖਤਰਾ ਮੰਨਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਸੀ ਕਿ ਅਗਰ ਦੀਪ ਸਿੱਧੂ ਹੋਰ ਅੱਗੇ ਆਉਂਦੇ ਨੇ ਤਾਂ ਉਹਨਾਂ ਵਾਸਤੇ ਇਹ ਖਤਰਾ ਬਣ ਸਕਦੇ ਨੇ? ਬਾਈ ਜੀ ਇਹ ਤਾਂ ਤੁਸੀਂ ਵੀ ਜਾਣਕਾਰ ਹੋ, ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਸਟੇਟ ਦੇ ਖਿਲਾਫ ਬੋਲਦਾ ਸੀ, ਦੀਪ ਕਾਮਰੇਡਾਂ ਦੇ ਖਿਲਾਫ ਬੋਲਦਾ ਸੀ, ਦੀਪ ਉਹਦਾ ਸਾਰੀਆਂ ਧਿਰਾਂ ਦੇ ਖਿਲਾਫ ਬੋਲਦਾ ਸੀ ਜਿਹੜੇ ਸਿੱਖ ਕੌਮ ਨੂੰ ਢਾਹ ਲਾਉਂਦੇ ਸੀ ਕਿਸੇ ਨਾ ਕਿਸੇ ਜਗ੍ਹਾ ਤੇ ਜਿੱਦੇ ਵੀ ਇਹ ਬੰਦੇ ਜੋ ਵੀ ਇਹ ਹੋਇਆ ਹੈਗਾ ਉਹਦੇ ਪਿੱਛੇ ਉਹੀ ਬੰਦੇ ਹੋ ਸਕਦੇ ਨੇ। ਮੈਂ ਹੁਣ ਪਰਸਨਲੀ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਸਕਦਾ, ਪਰ ਜੇ ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ ਤੇ ਕਿਤੇ ਨਾ ਕਿਤੇ ਸਟੇਟ ਨੂੰ ਜ਼ਿੰਮੇਵਾਰੀ ਲੈਣੀ ਪਊਗੀ ਇਸ ਗੱਲ ਦੀ। ਬਾਈ ਜੀ ਤੁਸੀਂ ਇਸ ਘਟਨਾ ਦੀ ਜਾਂਚ ਦੀ ਮੰਗ ਕਰਦੇ ਹੋ, ਤੁਹਾਨੂੰ ਲੱਗਦਾ ਵੀ ਇਸ ਘਟਨਾ ਦੀ ਪੂਰਨ ਤੌਰ ਤੇ ਮੰਗ ਕੀ ਕਰਦੇ ਆ? ਅਸੀਂ ਸਰਕਾਰ ਨੂੰ ਵਕਤ ਪਾ ਦਾਂਗੇ, ਜੇ ਇਹਦੀ ਜਾਂਚ ਨਹੀਂ ਹੋਊਗੀ ਤਾਂ ਅੱਜ ਨਾ ਅਸੀਂ ਤਾਂ ਮਗਰ ਪੈ ਜਾਾਂਗੇ। ਮੈਂ ਘੱਟੋ ਘੱਟ 1 ਘੰਟੇ ਦੇ ਵਿੱਚ ਇੰਨੇ ਫੋਨ ਸੁਣ ਚੁੱਕਾ, ਤੁਸੀਂ ਸੋਚ ਹੀ ਨਹੀਂ ਸਕਦੇ। ਮੇਰਾ ਫੋਨ ਵੇਟਿੰਗ 'ਚ ਕੰਟੀਨਿਊ ਚੱਲ ਰਿਹਾ ਔਰ ਘੱਟੋ ਘੱਟ 1000-1500 ਬੰਦਾ ਦਿੱਲੀ ਵੱਲ ਨੂੰ ਚੱਲ ਵੀ ਪਿਆ। ਅਸੀਂ ਉਦੋਂ ਤੱਕ ਉੱਠਾਂਗੇ ਨਹੀਂ ਜਦ ਤੱਕ ਇਹਦੀ ਜਾਂਚ ਦੀ ਮੰਗ ਨਹੀਂ ਹੋਏਗੀ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਲਈ। ਸਾਡੇ ਨਾਲ ਇਸ ਵੇਲੇ ਹਰਪ੍ਰੀਤ ਦੇਵਗਨ ਮੌਜੂਦ ਨੇ ਜੋ ਬਹੁਤ ਕਰੀਬੀ ਦੱਸੇ ਜਾਂਦੇ ਆ ਦੀਪ ਸਿੱਧੂ ਦੇ। ਬਾਈ ਜੀ ਕੀ ਘਟਨਾ ਵਾਪਰੀ ਹੈ, ਕੀ ਹੋਇਆ ਦੀਪ ਸਿੱਧੂ ਨਾਲ? ਬਾਈ ਦਾ ਨਾ KMPL ਦੇ ਉੱਤੇ ਐਕਸੀਡੈਂਟ ਹੋਇਆ ਸੀ। ਮੈਨੂੰ ਇੱਕ ਕਿਸੇ ਜਾਣਕਾਰ ਦੋਸਤ ਦਾ ਫੋਨ ਆਇਆ ਕਿ ਦੀਪ ਨਾਲ ਕੋਈ ਘਟਨਾ ਹੋਈ ਹੈ ਜਿਸ ਦੇ ਵਿੱਚ ਦੀਪ ਬਾਈ ਬਹੁਤ ਸੀਰੀਅਸ ਨੇ ਤੇ ਮੈਨੂੰ ਐਗਜ਼ੈਕਟਲੀ ਘਟਨਾ ਦਾ ਪਤਾ ਨਹੀਂ ਸੀਗਾ ਕਿ ਘਟਨਾ ਕੀ ਹੈ। ਤੇ ਮੈਂ ਉਸ ਘਟਨਾ ਜਾਣਨ ਬਾਰੇ ਮਨਦੀਪ ਬਾਈ ਦਾ ਫੋਨ ਕੀਤਾ ਤੇ ਮਨਦੀਪ ਬਾਈ ਨੇ ਦੱਸਿਆ ਕਿ ਵੀ ਬਾਈ ਬਚਣਾ ਮੁਸ਼ਕਲ ਹੈ, ਸੀਰੀਅਸ ਨੋਟ ਦੇ ਉੱਤੇ ਕੋਈ ਐਕਸੀਡੈਂਟ ਹੋਇਆ। ਤੇ ਥੋੜੀ ਦੇਰ ਬਾਅਦ ਦੁਬਾਰਾ ਫਿਰ ਮੈਂ ਬਾਕੀ ਸਾਰੇ ਸੋਰਸਿਸ ਤੋਂ ਕਨਫਰਮ ਕੀਤਾ ਤਾਂ ਬਾਈ ਦੇ ਵੱਡੇ ਭਰਾ ਮੁੱਖਾ ਬਾਈ ਦੇ ਸਾਡੇ ਬਠਿੰਡੇ ਤੋਂ, ਉਹਨਾਂ ਨੇ ਦੱਸਿਆ ਕਿ ਵੀ ਬਾਈ ਸਾਡੇ 'ਚ ਨਹੀਂ ਰਹੇ। ਬਾਈ ਜੀ ਤੁਹਾਨੂੰ ਕੋਈ ਲੱਗਦਾ ਕਿ ਇਸ ਹਾਦਸੇ ਵਿੱਚ ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਜਾਂ ਕਿਸੇ ਕਿਸਮ ਦੀ ਕੋਈ ਏਦਾਂ ਦੀ? ਬਾਈ ਜੀ ਓਦਾਂ ਤਾਂ ਹੋਈ, ਓਦਾਂ ਥੋੜੀ ਹੋ ਸਕਦਾ। ਦੀਪ ਬਹੁਤ ਅਵੇਅਰ ਆਦਮੀ ਹੈ, ਦੀਪ ਕੋਈ ਨਸ਼ਾ ਨਹੀਂ ਕਰਦਾ, ਦੀਪ ਬਹੁਤ ਹੈਲਥ ਵਜੋਂ ਵੀ ਕੋਸ਼ਿਸ਼ ਰਹਿੰਦਾ ਤੇ ਉਹਦਾ ਮਾਈਂਡ ਵੀ ਬਿਲਕੁਲ ਓਕੇ ਆ। ਤੇ ਕਿਸੇ ਤਰ੍ਹਾਂ ਇਹ ਥੋੜੀ ਹੋ ਸਕਦਾ ਕਿ ਬੰਦਾ ਜਾਂਦਾ ਹੀ ਉਹ ਹੋ ਗਿਆ। ਇਹ ਤਾਂ 100% ਸਾਜ਼ਿਸ਼ ਹੈ ਔਰ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਜਲਦੀ ਤੇ ਬੜੇ ਘੱਟ ਸਮੇਂ ਵਿੱਚ ਚਰਚਾ 'ਚ ਆ ਗਿਆ ਸੀ ਔਰ ਇੱਕ ਵੱਖਰੀ ਆਵਾਜ਼ ਬਣ ਗਿਆ ਸੀ ਤੇ ਉਹਦੀ ਜਿਹੜੀ ਅਜਾਈ ਜਾਣ ਨਹੀਂ ਜਾ ਸਕਦੀ। ਬਾਈ ਤੁਹਾਨੂੰ ਕਿਹਨਾਂ ਤੇ